ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਪਾਸਿਆਂ ਤੋਂ, ਹੁਣ ਅਸੀਂ ਇੱਧਰ ਦੀ ਵੀ ਚੈੱਕ ਕਰਦੇ ਹਾਂ ਵੀ ਜੇਕਰ ਇੱਧਰ ਦੀ ਕੋਈ ਰਸਤਾ, ਇੱਧਰ ਦੀ ਵੀ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ, ਜਾਵਾਂਗੇ ਕੋਈ ਨਾ ਕੋਈ ਰਸਤੇ ਵੇਖ ਕੇ, ਕਿਉਂਕਿ ਉੱਧਰ ਵੀ ਜੇਸੀਬੀ ਲਾਈ ਸੀ ਹੁਣ, ਇਹਨੇ ਪੁਲਿਸ ਨੇ ਬੰਦ ਕਰਾਈ ਹੈ, ਉੱਧਰ ਨੂੰ ਵੀ ਰਸਤਾ ਲੱਗੇ ਸੀ ਬਣਾਉਣ, ਹੁਣ ਇੱਧਰ ਨੂੰ ਵੀ ਵੇਖਾਂਗੇ ਵੀ ਜੇ ਕੋਈ ਇਸ ਸਾਈਡ ਤੋਂ ਕੋਈ ਰਸਤਾ ਹੈਗਾ। ਇੱਧਰਲੇ ਪਾਸੇ ਵੀ ਕੁਛ ਕਿਸਾਨ ਆਏ ਸੀਗੇ, ਲੇਕਿਨ ਹੰਝੂ ਗੈਸ ਦੇ ਗੋਲੇ ਜਿਹੜੇ ਇਸ ਪਾਸੇ ਵੀ ਜਿਹੜੇ ਉਹ ਛੱਡੇ ਜਾ ਰਹੇ, ਤਾਂ ਹੁਣ ਖੇਤਾਂ ਵਾਲੇ ਪਾਸੋਂ ਜਾਣ ਦੀ ਤਿਆਰੀ ਜਿਹੜੀ ਹੈ ਉਹ ਕਿਸਾਨ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਇਸ ਪਾਸੋਂ ਤੁਹਾਨੂੰ ਲੱਗਦਾ ਕਾਮਯਾਬੀ ਮਿਲੇਗੀ, ਕਿਉਂਕਿ ਇਸ ਪਾਸੇ ਵੀ ਹੰਝੂ ਗੈਸ ਦੇ ਗੋਲੇ ਜਿਹੜੇ ਉਹ ਛੱਡੇ ਜਾ ਰਹੇ, ਘੱਗਰ ਹੈ ਰਸਤੇ ਦੇ ਵਿੱਚ, ਕਿਵੇਂ ਪਾਰ ਕਰੋਗੇ? ਦੇਖੋ ਕੋਈ ਗੱਲ ਨਹੀਂ, ਸਵੇਰ ਦੇ ਗੋਲੇ ਉਹ ਸਿੱਟੇ ਰਹੇ ਨੇ ਤੇ ਸਾਡੇ ਨੌਜਵਾਨ ਉਹਨੇ ਸਗੋਂ ਅੱਗੇ ਵੱਧ ਰਹੇ ਨੇ, ਇਹਨਾਂ ਨੂੰ ਅੱਗੇ ਵਧੇ ਆ ਕਾਫੀ ਸਾਰਾ, ਅੱਗੇ ਵੱਧ ਗਏ ਆਪਾਂ, ਉਹ ਵੀ ਜਾਰੀ ਰਹੇਗਾ ਮੋਰਚਾ, ਤੇ ਇਧਰੋਂ ਆਸ ਪਾਸ ਤੋਂ ਵੀ ਦੇਖ ਰਹੇ ਹਾਂ, ਜਿੱਧਰੋਂ ਕੋਈ ਸਾਈਡ ਮਿਲਦੀ ਆ ਉਸ ਪਾਸੇ ਵੀ ਜਾ ਕੇ ਚੈੱਕ ਕਰਕੇ ਉਧਰੋਂ ਵੀ ਨਿਕਲਣ ਦੀ ਕੋਸ਼ਿਸ਼ ਕਰੀਏ ਆਪਾਂ। ਤੇ ਆਪਾਂ ਦਿੱਲੀ ਜਾਣਾ, ਉਹ ਕਲੀਅਰ ਕੱਟ ਹੈ ਜਾਣਾ, ਉਹ ਸਰਕਾਰ ਆਪਣਾ ਜ਼ੋਰ ਲਾ ਰਹੀ, ਅਸੀਂ ਆਪਣਾ ਲਗਾਵਾਂ। ਮੈਨੂੰ ਲੱਗਦਾ ਇਧਰੋਂ ਟਰੈਕਟਰ ਨਿਕਲ ਸਕਣਗੇ ਜਾਂ ਕਿਸ ਤਰੀਕੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਹੈ, ਤਸਵੀਰ ਵੀ ਅਜੇ ਦਿਖਾਓ ਕਿ ਇਸ ਪਾਸੇ ਲਗਾਤਾਰ ਹੰਝੂ ਗੋਲੇ ਜਿਹੜੇ ਉਹ ਛੱਡੇ ਜਾ ਰਹੇ, ਇਸ ਪਾਸੋਂ ਨਿਕਲਣ ਦੀ ਕੋਸ਼ਿਸ਼ ਜਿਹੜੀ ਆ ਉਹ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਖੇਤਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਘੱਗਰ ਹੈ ਅੱਗੇ, ਲੇਕਿਨ ਇੱਥੇ ਹੰਝੂ ਗੈਸ ਦੇ ਗੋਲੇ ਇਸ ਪਾਸੇ ਵੀ ਜਿਹੜੇ ਆ ਉਹ ਛੱਡੇ ਜਾ ਰਹੇ ਆ, ਕਿਸ ਤਰੀਕੇ ਦੇ ਨਾਲ ਦੇਖ ਦਿਓ? ਦੋਨੋਂ ਸਾਈਡ, ਉਹ ਪਰਲੀ ਸਾਈਡ ਵੀ ਨੀਚੇ ਸਾਡੇ ਕਿਸਾਨ ਗਏ ਸੀ, ਉਧਰੋਂ ਵੀ ਨਿਕਲਣ ਦੀ ਕੋਸ਼ਿਸ਼ ਕੀਤੀ, ਉਧਰ ਵੀ ਗੈਸ ਗੋਲੇ, ਇੱਧਰ ਵੀ ਗੈਸ ਗੋਲੇ, ਮੇਰੇ ਖਿਆਲ ਸਵੇਰ ਦਾ 2000 ਗੋਲਾ ਸਿੱਟ ਦਿੱਤਾ ਹੋਣਾ ਇਹਨਾਂ ਨੇ। ਤੇ ਸਭ ਤੋਂ ਜਿਹੜੀ ਮੰਦਭਾਗੀ ਗੱਲ ਹੈ ਉਹ ਇਹ ਹੈ ਕਿ ਇਹ ਰਬੜ ਦੀਆਂ ਜਿਹੜੀਆਂ ਗੋਲੀਆਂ ਉਹ ਚਲਾ ਰਹੇ ਨੇ, ਉਹਦੇ ਨਾਲ ਸਾਡੇ ਕਾਫੀ ਸਾਰੇ ਨੌਜਵਾਨ ਜਿਹੜੇ ਇੰਜਰਡ ਹੋਏ ਆ, ਉਹ ਨੁਕਸਾਨ ਹੋ ਰਿਹਾ, ਇਹ ਲੋਕਤੰਤਰ ਦਾ ਹਾਨ ਕਰ ਰਿਹਾ ਨਰਿੰਦਰ ਮੋਦੀ ਔਰ ਜਿਹੜਾ ਖੱਟਰ, ਇਹ ਰਲ ਕੇ, ਕਿਉਂਕਿ ਬੀਜੇਪੀ ਦੀ ਸਰਕਾਰ ਇੱਥੇ ਹੈ, ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਸੈਂਟਰ 'ਚ ਹੈ। ਤਸਵੀਰਾਂ ਇੱਕ ਪਾਸੇ ਜ਼ਰੂਰ ਦਿਖਾਓ, ਇਸ ਵੇਲੇ ਹੰਝੂ ਗੈਸ ਦੇ ਗੋਲੇ ਜਿਹੜੇ ਹੈ ਉਹ ਛੱਡੇ ਜਾ ਰਹੇ ਨੇ, ਤਾਂ ਲਗਾਤਾਰ ਅਸੀਂ ਤਸਵੀਰਾਂ ਵੀ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ। ਬਿਲਕੁਲ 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 ਬਿਲਕੁਲ, ਦੇਖੋ ਪਿੱਛੇ ਨੂੰ ਨੌਜਵਾਨੋ ਬਚ ਕੇ ਸ਼ੇਪ ਹੋ ਕੇ, ਫਿਰ ਜਿਲ੍ਹੇ ਹੁੰਦਾ ਹੈ ਫਿਰ ਅੱਗੇ ਵੱਜੋ, ਫਿਰ ਅੱਗੇ ਵੱਜੋ, ਕੋਈ ਗੱਲ ਨਹੀਂ ਕਰ ਲੈਣ ਦਿਓ ਜੋ ਕਰਦੇ ਆ। ਇਸ ਪਾਸੋਂ ਨਿਕਲ ਪਾਓਗੇ, ਕਿਉਂਕਿ ਇਸ ਵੇਲੇ ਇੱਥੇ ਵੀ ਹੰਝੂ ਗੈਸ ਦੇ ਗੋਲੇ ਜਿਹੜੇ ਉਹ ਛੱਡੇ। ਦੇਖੋ ਕੋਈ ਗੱਲ ਨਹੀਂ, 2 ਮਿੰਟ ਇਹ ਸ਼ਾਂਤ ਹੋ ਜਾਏਗਾ ਤੂੰ, ਆ ਫਿਰ ਅੱਗੇ ਵਧਾਂਗੇ, ਇਸੇ ਤਰੀਕੇ ਨਾਲ ਇਹ ਸਟੈਪ ਬਾਈ ਸਟੈਪ ਵਧਿਆ ਜਾਂਦਾ ਅੱਗੇ, ਕਿਵੇਂ ਜੇ ਮੋਰਚੇ ਆ ਉਹਨੂੰ ਤੋੜਨੇ ਨੂੰ ਟਾਈਮ ਲੱਗਦਾ, ਪਰ ਉਸ ਪਾਸੇ ਵੀ ਹੰਝੂ ਗੈਸ ਦਾ ਗੋਲਾ ਜਿਹੜਾ ਛੱਡਿਆ ਗਿਆ, ਖੇਤਾਂ 'ਚ ਕਿਸਾਨ ਨੇ ਉਧਰ ਨੂੰ ਵੀ ਇਹ ਦੇਖੋ, ਉਧਰ ਵੀ ਸੁੱਟੇ ਜਾ ਰਹੇ ਆ ਹੰਝੂ ਗੋਲੇ ਜਿਹੜੇ ਆ। ਹੰਝੂ ਗੋਲਿਆਂ ਦੀ ਕੋਈ ਗੱਲ ਨਹੀਂ, ਪਰ ਜਿਹੜੀ ਸਭ ਤੋਂ ਵੱਡੀ ਘਾਤਕ ਗੱਲ ਹੈ ਕਿ ਰਬੜ ਦੀਆਂ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਉਹਦੇ ਨਾਲ ਸਾਡੇ ਕਾਫੀ ਸਾਰੇ ਨੌਜਵਾਨ ਇਹ ਦੇਖੋ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦਾ ਗੋਲਾ ਇਸ ਵੇਲੇ ਇੱਥੇ ਆਇਆ ਔਰ ਰੋਕਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਤਾਂ ਹੰਝੂ ਗੈਸ ਦਾ ਗੋਲਾ ਇੱਕ ਵਾਰ ਫਿਰ ਆਇਆ। ਹਾਂ ਬਿਲਕੁਲ ਬਿਲਕੁਲ, ਇਹ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਪਤਾ ਨਹੀਂ ਇਸ ਵਾਰ ਟਰੱਕ ਭਰ ਕੇ ਲਿਆਂਦਾ ਹੈ ਇਹਨਾਂ ਨੇ, ਵੀ ਇਹੀ ਕੰਮ ਕਰਨਾ ਹੈ। ਨੈਸ਼ਨਲ ਹਾਈਵੇ ਦੇ ਥੱਲੇ ਕਿਸਾਨ ਆ ਗਏ ਨੇ, ਖੇਤਾਂ ਦੇ ਵਿੱਚ ਕਿਸਾਨ ਆ ਗਏ ਨੇ, ਔਰ ਇੱਥੋਂ ਘੱਗਰ ਦੇ ਜ਼ਰੀਏ ਲੰਘਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਲਗਾਤਾਰ ਛੱਡੇ ਜਾ ਰਹੇ ਨੇ, ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨਿਕਲ ਪਾਓਗੇ, ਕਿਉਂਕਿ ਉੱਤੇ ਬੈਰੀਕੇਟਿੰਗ ਕੀਤੀ ਔਰ ਇਸ ਪਾਸੋਂ ਤੁਹਾਨੂੰ ਲੱਗਦਾ ਕਿ ਨਿਕਲ ਪਾਇਆ ਜਾਏਗਾ? ਨਹੀਂ, ਕੋਈ ਨਾ ਕੋਈ ਰਸਤਾ ਕੱਢਾਂਗੇ ਵੀ ਜੇ ਇਸ ਰਸਤੇ ਨਿਕਲ ਹੋਵੇ ਉਦੋਂ ਉਸ ਰਸਤੇ ਨਿਕਲੀਏ ਆਪਾਂ। ਸੋ ਇਹ ਇੱਧਰ ਦੀ ਹੋ ਕੇ ਆਪਾਂ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਦਿੱਲੀ ਜਾਣਾ ਤੇ ਜਾਣਾ, ਕੋਈ ਗੱਲ ਨਹੀਂ, ਇਹ ਸਮਾਂ ਲੱਗ ਸਕਦਾ, ਮੋਰਚੇ ਤੋੜਦਿਆਂ ਨੂੰ ਟਾਈਮ ਲੱਗ ਜਾਂਦਾ, ਕੋਈ ਗੱਲ ਨਹੀਂ, ਪਰ ਦਿੱਲੀ ਜਾਣਾ ਤੇ ਜਾਣਾ, ਜਾਵਾਂਗੇ ਦਿੱਲੀ। ਤਾਂ ਨੈਸ਼ਨਲ ਹਾਈਵੇ ਤੋਂ ਹਟ ਕੇ ਕਿਸਾਨ ਜਿਹੜੇ ਆ ਖੇਤਾਂ ਵਾਲੇ ਪਾਸੇ ਆ ਗਏ ਨੇ, ਘੱਗਰ ਦੇ ਨੇੜੇ ਆ ਗਏ ਨੇ, ਔਰ ਇਸ ਪਾਸੇ ਵੀ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਛੱਡੇ ਜਾ ਰਹੇ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨੈਸ਼ਨਲ ਹਾਈਵੇ ਦੇ ਉਹ ਥੱਲੇ ਉਤਰ ਕੇ ਇੱਧਰੋਂ ਟਰੈਕਟਰ ਜਿਹੜੇ ਉਹ ਨਿਕਲ ਜਾਣਗੇ। ਦੇਖੋ ਉਹ ਕੋਸ਼ਿਸ਼ ਕਰਾਂਗੇ ਅਸੀਂ ਉੱਧਰ,
ਪਰਲੀ ਸਾਈਡ ਜੇਸੀਬੀ ਲਾਈ ਸੀਗੀ, ਉਹ ਜੇਸੀਬੀ ਨੂੰ ਹੁਣ ਪੁਲਿਸ ਨੇ ਜਾ ਕੇ ਉਹਨੂੰ ਵੀ ਰੋਕ ਦਿੱਤਾ, ਉਹਤੇ ਵੀ ਇਹਨਾਂ ਨੇ ਹੰਝੂ ਗੋਲੇ ਸਿੱਟੇ ਹੈ, ਉਹਤੇ ਵੀ ਇਹਨਾਂ ਨੇ ਜਿਹੜੀਆਂ ਰਬੜ ਦੀਆਂ ਗੋਲੀਆਂ ਚਲਾਈਆਂ। ਸੋ ਇਹ ਜਿਹੜੀ ਬਿਲਕੁਲ ਮੈਂ ਕਹਾਂਗਾ ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਉਹ ਦੇਖੋ ਕਿੱਥੇ, ਇੱਕ ਵਾਰ ਤਸਵੀਰ ਦਿਖਾਓ, ਇਹ ਇਸ ਵੇਲੇ ਖੇਤਾਂ ਦੇ ਵਿੱਚ ਕਿਸਾਨ ਵੜ ਗਏ ਸੀਗੇ ਔਰ ਉਸ ਪਾਸੇ ਹੰਝੂ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਜਾ ਰਹੇ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉਸ ਪਾਸੇ ਤੋਂ ਹਰਿਆਣਾ ਪੁਲਿਸ ਹੈ ਔਰ ਉਸ ਪਾਸੇ ਤੋਂ ਜਿਹੜੇ ਆ ਲਗਾਤਾਰ ਹੰਝੂ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਜਾ ਰਹੇ, ਹਰਿਆਣਾ ਪੁਲਿਸ ਦੇ ਵੱਲੋਂ ਇਸ ਪਾਸੇ ਛੱਡੇ ਜਾ ਰਹੇ ਔਰ ਘੱਗਰ ਦੇ ਜ਼ਰੀਏ ਜਿਹੜਾ ਵੈ ਇੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਜਾਣੀ ਸੀਗੀ, ਲੇਕਿਨ ਇਸ ਪਾਸੇ ਵੀ ਜਿਹੜਾ ਵੈ ਉਹ ਹੰਝੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਨੇ। ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ ਵੈ ਇੱਥੇ ਬਣਿਆ ਹੋਇਆ। ਘੱਗਰ ਔਰ ਘੱਗਰ ਦੇ ਸਾਈਡਾਂ ਤੇ ਜਿਹੜੇ ਖੇਤ ਨੇ ਉਸ ਪਾਸੇ ਤੋਂ ਨਿਕਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਿਸਾਨ ਕਰ ਰਹੇ ਨੇ, ਲੇਕਿਨ ਇਸ ਪਾਸੇ ਵੀ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਬਿਲਕੁਲ ਨੇੜੇ। ਇਸ ਵੇਲੇ ਹਰਿਆਣਾ ਤੁਹਾਨੂੰ ਜਿਹੜਾ ਵੈ ਹਰਿਆਣਾ ਪੁਲਿਸ ਨਜ਼ਰ ਆ ਰਹੀ ਹੋਏਗੀ, ਹਰਿਆਣਾ ਪੁਲਿਸ ਜਿਹੜੀ ਹੈ ਉਹ ਨਜ਼ਰ ਆ ਰਹੀ ਹੋਏਗੀ ਔਰ ਸਿੱਧੇ ਤੌਰ ਤੇ ਇੱਥੋਂ ਦੀ ਟੱਪਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ ਲਗਾਤਾਰ ਜਿਹੜਾ ਵੈ ਉਹ ਜਿਹੜਾ ਵੈ ਇੱਥੇ ਲੱਗੇ ਹੋਏ ਨੇ, ਲੇਕਿਨ ਇਸ ਵੇਲੇ ਕਿਸੇ ਵੀ ਤਰੀਕੇ ਨਾਲ ਜਿਹੜਾ ਵੈ ਉਹ ਨਿਕਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।